सो दोस्तों अज असीं तुहानूं लैके पहुंचे हाँ प्लाईवुड मॉल रामपुरा फूल, जिथे कि पंजाब के नाल नाल हरियाणा हिमाचल और राजस्थान तो लोग जिहड़े आ दरवाजे लैण दे लई पहुंचदे आ, क्योंकि इत्थे जो दरवाजिआं दी क्वालिटी तुहानूं मिलूगी वो पूरे पंजाब दे विचों तुहानूं कितों वी इह क्वालिटी नहीं मिलनी। सो भाई जी सब तो पहले तो तुहाडा स्वागत है जी। श्रीकाल जी। भाई जी दसो सानूं किस तरह के डिजाइन इस बार दिखाओगे दरवाजिआं दे, किन्नी कु क्वालिटी मिल जूगी इहदे विच? दरवाजे जी भी साढ़े को बहुत ज़्यादा वरायटी तो बहुत ज़्यादा क्वालिटी वधिया हुंदी है जी। जिस तरह तुसीं साडा डोर देखोगे मतलब बहुत ज़्यादा प्रीमियम क्वालिटी के डोर होणगे जी, जिहदे विच तुहानूं साडे डोर सारे फुल वाटरप्रूफ होणगे जी। बिल्कुल साढ़े डोर ना इस तरह होणगे जिस तरह विनियर लग्या हुंदा जी। जी कल्ला कल्ला डोर साडा फुल फिनिशर डोर होगा जी, सारे डोर साढ़े वाटरप्रूफ ते 1 mm का प्रीमियम क्वालिटी का माइका लग्या हुआ होगा जी। सो बिल्कुल डिजाइनिंग तुम देख सकते जी कि डिजाइनिंग का अंदाजा तुम लगाओ कि इधर देखो किन्ने प्यारे प्यारे आर्टिकल जिहड़े आ। भाजी स्टॉक की गल की स्टॉक किन्ना होंगे? स्टॉक साढ़े को बहुत बड़ा स्टॉक होंगे, मैं हम अगे चल के दिखाऊंगा जी स्टॉक। पहले आप क्वालिटी की गल करते, क्वालिटी तो साढ़े को इन्नी ज़्यादा प्रीमियम होगी जी, मान लो तुम दो फैक्ट्रिया चो डोर देख के फिर साढ़े को डोर परचेज करके लैके जाओ जी। तुम उन्होंने क्वालिटी उन्होंने डिजाइनिंग देख के फिर साढ़े को डोर परचेज करो जी। जेकर तुहानूं शुरुआत ते कहा सी कि प्लाईवुड मॉल कि वाकई मॉल आ, तुसीं इधर दिखा दिओ कि सारी ही रेंज तुहानूं इत्थे मिल जूगी, चाहे असैसरी की गल की जाए, हैंडल्स की गल की जाए, हर एक चीज़ तुहानूं जिहड़ी आ इक्को छत थले अवेलेबल मिलेगी। भाजी इस तों इलावा जिस तरह माइका की गल की जाए तो उहदे विच किन्नी कि डिजाइनिंग मिलेगी? माइके च भी साडे कोल बहुत वड्डी रेंज लगी हुई है जी। जिस तरह देखो जी साडे कोल बिल्कुल प्रीमियम क्वालिटी के माइके लगे हुए जी, माइके की साडे कोल इन्नी रेंज होगी जिहड़ी रेंज तुहानूं आम मंडियां चो शहरां चो मिलदी नहीं जी। सारे माइके जिन्हें भी रेंज लगी हुई है साढ़े को प्रॉपर हाजिर होंगे जी, एक शीट एक नाल दी चाहे जिनी मर्जी क्वांटिटी ला लो जी शीट की। सो बिल्कुल इधर तुम डिजाइनिंग देख सकते जी कि वुडन के गल की जाए, इस तों इलावा देख सकते दे, प्लेन के हर तरीके के तुम्हें माइके इतने मिलेंगे। भाजी जिस तरह प्लेन शीट की गल की जाए, मार्केट के प्लेन भी जी ना जी अंदर लगती है वाइट कलर की, यदा रेट मार्केट का 500-550 आ, ये की आप मतलब फायदे कर सकते? आज साड़ी शीट जिस तरह है 300 रुपये रेट होगा जी, यहाँ जो प्रॉपर कितों भी नहीं मिल सकती। ये साढ़े को अगे शेड भी मिल जाएंगे जिस तरह आ गया जी, आ शेड आ गया जी, आ शेड आ गया जी, जिस तरह चाह शेड आ गया जी, ये भी सारे 300 रुपये है जी। सो बिल्कुल तुम इधर देख सकते जी कि आ चीज़ा तुम अपने शहर के लेंदे जी, जिथे मर्जी ट्राई करो 500-550 रुपया रेट आ, पर भाजी 300 रुपये के दे रहे जी यो क्वालिटी। तुम आ शीट आ गई, ये भी 300 रुपये है जी। जी सुनो मैं किचन च लगन वाले माइके दिखाउणा जी, किचन च लगन वाले माइकों की भी साढ़े को बहुत ज़्यादा वड्डी रेंज आ जी। जिस तरह आ गए देखो जी, ये बिल्कुल अक्रैलिक लुक च माइके आ गए जी, जिहड़े कि सानूं आम किसी भी मार्केट चो मिलणगे नहीं। साढ़े कोल डिस्प्ले इन्नी वड्डी लगी हुई है, अगले नूं पता लगदा वी हाँ वाकई इत्थे डिस्प्ले लगी हुई है। इह भाजी जिन्ने वी डिस्प्ले दी आ सारा स्टॉक हुंदा जी, सारा स्टॉक साढ़े कोल हाजिर हुंदा, मैं सानूं अगे चल के स्टॉक भी दिखाऊंगा जी। असीं सारा इत्थे स्टॉक च ही कम करदे जी, तां करके साढ़े इत्थे रेट भी घट्टो घट्ट होगा, मतलब हर एक बंदा आपदी मार्केट चो रेट ट्राई करके फिर साढ़े कोल आवे। सो बिल्कुल इधर डिजाइन भाजी, इस तों इलावा सानूं ना हैंडल्स वगैरह भी सारे एक्सेसरी भी सानूं एक वारी निगाह करा दिओ। साढ़े कोल एक्सेसरी दी भी काफ़ी वड्डी रेंज लगी हुई होगी जी। सो बिल्कुल तुसीं देख सकते जी कि इधर देखो दरवाजे दे हैंडल दे विच देखो कि किन्ने प्यारे प्यारे आर्टिकल आ। भाजी इधर क्लोज करके दिखाना एक बार क्वालिटी कि क्वालिटी दे विच जिहड़ा वा भाजी हुणे डील करदे आ, क्वालिटी दा नाम है प्लाईवुड मॉल कि इत्थे तुहानूं हर एक चीज़ प्रीमियम मिलनी आ, हर एक चीज़ क्वालिटी दे विच मिलनी आ। देसी माल की एंट्री भाजी उन्हां दा कहना वा कि साडी दुकान च बंद है जी। नंबर दो दे साडा इत्थे रेट भी घट्टो घट्ट होगा जी, जी रेट तुसीं आपदी मार्केट चो ट्राई करके फिर साडे कोल आओ। साडा ना इत्थे होलसेल दा कम आ जी, इत्थे साडा मॉडल भी लिख के लाया उपर देखो जी, जिस तरह सब तो वधिया सब तो सस्ता प्लाईवुड मॉल, सब तो वधिया सब तो सस्ता। सो बिल्कुल जिस तरह के आर्टिकल तुहानूं क्वालिटी दे विच दिखा रहे हां ते भाजी उन्हां दा रेट भी जिहड़ी है ना मार्केट नालों तुहानूं बहुत ही ज़्यादा वाजब मिलणगे, वरायटी प्लस रेट दोनों चीज़ों दे विच तुहाडे फायदे आ। सो इधर ये भी डिज़ाइन भाजी एक बार निगाह करवा दिओ कि इन्नी वरायटी तुहानू किसी भी शोरूम के विचों किसी भी दुकान के विचों नहीं मिलनी, जिन्नी वरायटी इत्थे तुहानू दिखा रहे हैं कि तुसी वेखो इधर भी हैंडल्स की किन्नी वरायटी आ। सो अगे होर भी तुहानू दरवाजे उपर चल के दिखाउणा जी, डोर दी साडे कोल बहुत ज़्यादा वड्डी रेंज लगी हुई है जी। जी जिवें साडी इह साडी कार्विंग सीरीज हैगी जिहड़े कि सानू आम फैक्ट्रियां चों मिलूगी नहीं जी, ये बिल्कुल साडी प्रीमियम सीरीज जिहदे कि प्रॉपर 1 mm दा सनमाइका लग्या होगा, यह बिल्कुल विनर डोर लगता जी जिस तरह जी। सो बिल्कुल इस तों इलावा होर भी आर्टिकल तुहानू दिखाउने आ कि जिस तरह आर्टिकल देख सकदे जी, बहुत ही प्यारा वा बिल्कुल जी। साडे कोल रेंज दी तां कोई घाट ही नहीं, डिजाइनिंग साडे कोल प्रॉपर
ਪ੍ਰੋਪਰ ਇੱਕ ਐਂ ਦਾ ਸਨਮਾਈਕਾ ਪ੍ਰੋਪਰ ਵੀਨੀਅਰ ਵਰਗੇ ਡੋਰ ਹੋਣਗੇ ਸਾਡੇ ਕੋਲੇ ਬਾਜੀ ਆਹ ਦਰਵਾਜ਼ੇ ਬਾਰੇ ਜ਼ਰੂਰ ਦੱਸਿਓ ਕਿ ਆਹ ਜਿਸ ਤਰ੍ਹਾਂ ਡਿਜ਼ਾਈਨਿੰਗ ਬਹੁਤ ਹੀ ਪਿਆਰੀ ਆ ਮਤਲਬ ਜਿਹਨੂੰ ਕਹਿੰਦੇ ਨਾ ਕਿ ਲਾਜਵਾਬ ਇੱਧਰ ਦੇਖੋ ਆਹ ਜਿਸ ਤਰ੍ਹਾਂ ਇਹ ਕਿਸ ਤਰ੍ਹਾਂ ਦਰਵਾਜ਼ਾ ਤਿਆਰ ਕੀਤਾ ਇਹ ਸਾਡੀ ਵੀਨੀਅਰ ਡਿਜ਼ਾਈਨਿੰਗ ਆ ਗਈ ਜੀ ਜਿਸ ਤਰ੍ਹਾਂ ਦੇਖੋ ਜੀ ਤੁਹਾਨੂੰ ਲੱਗ ਹੀ ਰਿਹਾ ਹੋਊ ਦੇਖਣ ਤੋਂ ਇਹ ਪ੍ਰੋਪਰ ਸਾਡਾ ਮਤਲਬ ਪ੍ਰੀਮੀਅਮ ਕਨਸੈਪਟ ਹੋਊਗਾ ਜੀ ਸੋ ਬਿਲਕੁਲ ਤੁਸੀਂ ਦੇਖ ਸਕਦੇ ਜੀ ਕਿ ਜੇਕਰ ਤੁਸੀਂ ਆਪਣੀਆਂ ਕੋਠੀਆਂ ਨੂੰ ਆਪਣੇ ਵਿਲਾਸ ਨੂੰ ਲਗਜ਼ਰੀ ਲੁੱਕ ਦੇਣਾ ਚਾਹੁੰਦੇ ਜੇ ਡਿਜ਼ਾਈਨਰ ਦਰਵਾਜ਼ੇ ਲਗਾਉਣਾ ਚਾਹੁੰਦੇ ਜੇ ਤਾਂ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਸਾਡੇ ਕਹਿਣ ਦੇ ਉੱਤੇ ਤੁਹਾਨੂੰ ਭਰਪੂਰ ਜਿਹੜੀ ਹੈ ਇੱਥੇ ਵੈਰਾਈਟੀ ਮਿਲੂਗੀ ਸੋ ਇਸ ਤੋਂ ਇਲਾਵਾ ਭਾਜੀ ਜਾਲੀ ਵਾਲੇ ਦਰਵਾਜ਼ੇ ਜੀ ਆਹ ਦੇਖੋ ਜੀ ਸਾਡੇ ਜਾਲੀ ਵਾਲੇ ਡੋਰ ਆ ਗਏ ਇਹ ਜਾਲੀ ਵਾਲੇ ਡੋਰ ਤੁਹਾਨੂੰ ਆਮ ਫੈਕਟਰੀਆਂ 'ਚੋਂ ਮਿਲਣਗੇ ਨਹੀਂ ਜੀ ਇਹ ਸਾਡੀ ਪ੍ਰੋਪਰ ਜੀ ਕੁਆਲਿਟੀ ਹੋਊਗੀ ਜਿਸ ਤਰ੍ਹਾਂ ਸਾਡੇ ਡੋਰ ਮਤਲਬ ਮੈਂ ਤੁਹਾਨੂੰ ਕਹਿ ਰਿਹਾ ਵੀ ਵਧੀਆ ਕੁਆਲਿਟੀ ਹੋਊਗੀ ਤਾਂ ਇਹ ਪ੍ਰੋਪਰ ਸਾਡੇ ਪ੍ਰੀਮੀਅਮ ਕੁਆਲਿਟੀ ਦੇ ਡੋਰ ਆ ਇਹ ਭਾਜੀ ਜਾਲੀ ਵੀ ਡਬਲ ਲੱਗੀ ਹੋਈ ਡਬਲ ਜਾਲੀ ਲੱਗੀ ਵੀ ਹੋਊਗੀ ਪ੍ਰੋਪਰ ਤੁਹਾਨੂੰ ਆਮ ਫੈਕਟਰੀਆਂ 'ਚੋਂ ਮਿਲਣਗੇ ਨਹੀਂ ਇਹਦੇ ਨਾਲ ਦੀਆਂ ਸੇਮ ਤੁਹਾਨੂੰ ਅਸੀਂ ਵਿੰਡੋਆਂ ਦੇ ਦਾਂਗੇ ਸੋ ਬਿਲਕੁਲ ਆਹ ਚੀਜ਼ ਭਾਜੀ ਬੜੀ ਵਧੀਆ ਲੱਗੀ ਤਕਰੀਬਨ ਤੁਸੀਂ ਦੇਖਦੇ ਹੋਵੋਗੇ ਸਿੰਗਲ ਜਾਲੀ ਲਾਈ ਹੁੰਦੀ ਆ ਬਰੀਕ ਪਰ ਇੱਥੋਂ ਤੁਹਾਨੂੰ ਕੁਆਲਿਟੀ ਦਾ ਪਤਾ ਲੱਗੂਗਾ ਕਿ ਜੇਕਰ ਕੁਆਲਿਟੀ ਕੁਆਲਿਟੀ ਕਹਿ ਰਹੇ ਹਾਂ ਤਾਂ ਕੁਆਲਿਟੀ ਹੁੰਦੀ ਕੀ ਆ ਤੁਸੀਂ ਦੇਖੋ ਡਬਲ ਜਾਲੀ ਲਾਈ ਹੋਈ ਆ ਹਰ ਚੀਜ਼ ਕੁਆਲਿਟੀ ਦੇ ਵਿੱਚ ਤੁਹਾਨੂੰ ਮਿਲੂਗੀ ਸੋ ਨਾਲ ਦੀ ਜੇਕਰ ਤੁਸੀਂ ਵਿੰਡੋ ਲੈਣਾ ਚਾਹੁੰਦੇ ਜੇ ਤਾਂ ਉਹ ਵੀ ਤੁਹਾਨੂੰ ਮਿਲ ਜਾਣੀ ਹੈ ਇੱਥੇ ਤੇ ਭਾਜੀ ਜੇ ਮੈਂ ਡਬਲ ਜਾਲੀ ਨਿਕਲੀ ਜੀ ਇਹ ਸਾਡੀ ਡਿਜ਼ਾਈਨਿੰਗ ਵੀ ਬਹੁਤ ਪ੍ਰੀਮੀਅਮ ਹੋਊਗੀ ਜਿਹੜੇ ਆਮ ਫੈਕਟਰੀਆਂ ਤੁਹਾਨੂੰ ਨਹੀਂ ਮਿਲੂਗੀ ਇਹ ਭਾਜੀ ਆਹ ਕਨਸੈਪਟ ਜ਼ਰੂਰ ਦਿਖਾਓ ਕਿ ਆਹ ਦਾ ਚੀਜ਼ ਹੀ ਵੱਖਰੀ ਆ ਇਹ ਕੀ ਜਿਸ ਤਰ੍ਹਾਂ ਦਰਵਾਜ਼ੇ 'ਚ ਗੱਠਾਂ ਲਾ ਕੇ ਲਾਏ ਹੋਏ ਆ ਜੀ ਸਾਡੀ ਹਾਂ ਇਹ ਇਕੱਲਾ ਇਕੱਲਾ ਡੋਰ ਨਾ ਸਾਡਾ ਫਿਟਿੰਗ ਕਰਕੇ ਦਿਖਾਇਆ ਵਾ ਇਹ ਤੋਂ ਕਸਟਮਰ ਨੂੰ ਪਤਾ ਲੱਗ ਜਾਂਦਾ ਵੀ ਮੇਰੇ ਘਰੇ ਡੋਰ ਫਿਟਿੰਗ ਹੋ ਕੇ ਕਿਸ ਤਰ੍ਹਾਂ ਦਾ ਲੱਗੂਗਾ ਸੋ ਬਿਲਕੁਲ ਤੁਸੀਂ ਦੇਖ ਸਕਦੇ ਜੇ ਕਿ ਚਗੱਠਾ ਦੇ ਵਿੱਚ ਭਾਜੀ ਉਹਨਾਂ ਦਾ ਦਰਵਾਜ਼ਾ ਫਿਟਿੰਗ ਕਰਕੇ ਦਿਖਾਇਆ ਬਾਈ ਫਿਟਿੰਗ ਤੋਂ ਬਾਅਦ ਮਤਲਬ ਕਸਟਮਰ ਨੂੰ ਪਤਾ ਲੱਗ ਜਾਂਦਾ ਵੀ ਡੋਰ ਕਿਸ ਤਰ੍ਹਾਂ ਦਾ ਲੱਗੂ ਬਾਈ ਜਿਵੇਂ ਦੇਖੋ ਸਾਡੇ ਕੋਲ ਡੋਰ ਇਕੱਲਾ ਇਕੱਲਾ ਡੋਰ ਨਾ ਸਾਡੇ ਕੋਲ ਵੀਨੀਅਰ ਲੁੱਕ 'ਚ ਲੱਗਿਆ ਵਾ ਹੋਊਗਾ ਪ੍ਰੀਮੀਅਮ ਰੇਂਜ ਸੋ ਬਿਲਕੁਲ ਇਸ ਤੋਂ ਇਲਾਵਾ ਤੁਹਾਨੂੰ ਹੋਰ ਵੀ ਦਰਵਾਜ਼ੇ ਦਿਖਾਉਣੇ ਆ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਸਾਡੇ ਕੋਲ ਆਹ ਸਾਰੀ ਰੇਂਜ ਆ ਗਈ ਦਰਵਾਜ਼ਿਆਂ ਦੀ ਜੀ ਆਹ ਲੱਗੇ ਹੋਏ ਸਾਡੇ ਕੋਲ ਡਿਜ਼ਾਈਨਿੰਗ ਦੇ ਤਾਂ ਕੋਈ ਘਾਟ ਹੀ ਨਹੀਂ ਡਿਜ਼ਾਈਨਿੰਗ ਤਾਂ ਸਾਡੇ ਕੋਲ ਇਹੀ ਹੋਊਗੀ ਮਤਲਬ ਅਗਲਾ ਆਪਦੇ ਨੈੱਟ ਵਗੈਰਾ ਤੋਂ ਦੇਖ ਕੇ ਆਵੇ ਨੈੱਟ ਤੋਂ ਅਗਲਾ ਭੁੱਲ ਜੂਗਾ ਸਾਡੇ ਡਿਜ਼ਾਈਨ ਦੇਖਣ ਲੱਗ ਜੂਗਾ ਜੀ ਆਪਾਂ ਜੀ ਆਹ ਡਿਜ਼ਾਈਨ ਯਾਰ ਮੈਂ ਕਹਿੰਦਾ ਬਹੁਤ ਹੀ ਲਾਜਵਾਬ ਹੈ ਇੱਧਰ ਲਾ ਵੀ ਆ ਵੀ ਬਹੁਤ ਪਿਆਰੇ ਡਿਜ਼ਾਈਨ ਆ ਹਾਂਜੀ ਹਾਂ ਆਹ ਦੇਖੋ ਜੀ ਸਾਡਾ ਆਹ ਵੀ ਡੋਰ ਫਿਟਿੰਗ ਕਰਕੇ ਦਿਖਾਇਆ ਵਾਗਾ ਬਾਕੀ ਸਾਡੇ ਕੋਲ ਇੱਕ ਆਹ WPC ਚੌਕੀਟ ਆ ਗਈ ਜਿਹਦੀ ਸਾਡੀ ਲਾਈਫ ਟਾਈਮ ਦੀ ਗਰੰਟੀ ਹੈ ਜੀ ਸਿਉਂਕ ਦੀ ਸਲਾਬ ਦੀ ਬਕਾਇਦਾ ਇਹਦੀ ਰਿਟਰਨ 'ਚ 25 ਸਾਲਾਂ ਦੀ ਸਾਡੀ ਗਰੰਟੀ ਹੋਊਗੀ ਜੀ ਲਾਈਫ ਟਾਈਮ ਸੋ ਬਿਲਕੁਲ WPC ਦੇ ਵਿੱਚ ਵੀ ਜਿਸ ਤਰ੍ਹਾਂ ਦੀ ਮਰਜ਼ੀ ਭਾਅ ਜੀ ਇਸ ਤੋਂ ਇਲਾਵਾ ਮੋਲਡਿੰਗ ਵਗੈਰਾ ਜਾਂ ਹਾਂ ਇਹਦੀ ਸਾਰੀ ਮੋਲਡਿੰਗ ਵਗੈਰਾ ਵੀ ਮਿਲ ਜੂਗੀ ਜਿਸ ਤਰ੍ਹਾਂ ਦੇਖੋ ਜੀ ਸਾਡੀ WPC ਚੌਕਟ ਆ ਗਈ ਸੇਮ ਦੇ ਨਾਲ ਮੋਲਡਿੰਗ ਆ ਗਈ ਜਿਹੜੀ ਤੁਹਾਨੂੰ ਆਮ ਕਿਤੋਂ ਮਿਲੂਗੀ ਨਹੀਂ ਮੋਲਡਿੰਗ ਸੋ ਬਿਲਕੁਲ ਜੇਕਰ ਮੈਂ ਤੁਹਾਨੂੰ ਸ਼ੁਰੂਆਤ ਤੇ ਕਿਹਾ ਕਿ ਹਰ ਇੱਕ ਚੀਜ਼ ਤੁਹਾਨੂੰ ਇੱਥੇ ਅਵੇਲੇਬਲ ਮਿਲੂਗੀ ਦਰਵਾਜ਼ੇ ਲਓ ਪਲਾਈ ਲਓ ਮਾਈਕਾ ਲਓ ਹੈਂਡਲਸ ਲਓ ਹਰ ਇੱਕ ਚੀਜ਼ ਅਸੈਸਰੀ ਇਸ ਤੋਂ ਇਲਾਵਾ HDHMR ਦੇ ਬੋਰਡ ਚਾਹੀਦੇ ਆ ਹਰ ਇੱਕ ਚੀਜ਼ ਤੁਹਾਨੂੰ ਏ ਗ੍ਰੇਡ ਕੁਆਲਿਟੀ ਦੇ ਵਿੱਚ ਪਲੱਸ ਬਾਜ਼ਾਰ ਨਾਲੋਂ ਵਾਜਬ ਰੇਟਾਂ ਦੇ ਉੱਤੇ ਮਿਲੂਗੇ ਜੀ ਬਿਲਕੁਲ ਜਿਵੇਂ ਆਪਾਂ ਡਿਜ਼ਾਈਨਿੰਗ ਦੀ ਗੱਲ ਕੀਤੀ ਸੀ ਡਿਜ਼ਾਈਨਿੰਗ ਸਾਡੇ ਕੋਲ ਆ ਵੀ ਲੱਗੀ ਪਈ ਆ ਡੋਰ ਦੀ ਸੋ ਬਿਲਕੁਲ ਦਰਵਾਜ਼ਿਆਂ ਦੇ ਡਿਜ਼ਾਈਨ ਤੁਸੀਂ ਦੇਖੀ ਜਾਓ ਕਿ ਡਿਜ਼ਾਈਨ ਬਹੁਤ ਜ਼ਿਆਦਾ ਤੁਹਾਨੂੰ ਮਿਲਣੇ ਆ ਇਹ ਭਾਜੀ HDHMR ਦੇ ਦਰਵਾਜ਼ਾ ਤਿਆਰ ਕੀਤਾ ਹੋਇਆ ਜਿਸ ਤਰ੍ਹਾਂ ਮੰਨ ਲਓ ਕੋਈ ਆਪਣਾ ਡਿਜ਼ਾਈਨ ਲੈ ਕੇ ਆਉਂਦਾ ਕਿ ਭਾਜੀ ਮੇਰਾ ਆਹ ਡਿਜ਼ਾਈਨ ਹੈ ਮੈਨੂੰ ਤਿਆਰ ਕਰਵਾ ਦਿਓ ਹਾਂ ਉਸ ਤਰ੍ਹਾਂ ਹੀ ਬਿਲਕੁਲ ਡਿਜ਼ਾਈਨ ਤਿਆਰ ਹੋ ਜਾਂਦਾ ਪਰ ਸਾਡੇ ਕੋਲ ਨਾ ਡਿਜ਼ਾਈਨਿੰਗ ਇੱਥੇ ਪ੍ਰੀਮੀਅਮ ਡਿਜ਼ਾਈਨਿੰਗ ਲੱਗੀ ਹੋਈ ਆ ਡਿਜ਼ਾਈਨਿੰਗ ਸਾਡੇ ਕੋਲ ਅਗਲਾ ਆਪਦੀ ਡਿਜ਼ਾਈਨਿੰਗ ਭੁੱਲ ਜਾਂਦਾ ਸਾਡੀ ਡਿਜ਼ਾਈਨਿੰਗ 'ਚੋਂ ਡਿਜ਼ਾਈਨ ਸਿਲੈਕਟ ਕਰਨ ਲੱਗ ਜਾਂਦਾ ਜੀ ਸੋ ਬਿਲਕੁਲ ਤੁਸੀਂ ਦੇਖ ਸਕਦੇ ਜੇ ਕਿ HDHMR ਦੇ ਦਰਵਾਜ਼ੇ ਦੇਖੋ ਕਿੰਨੇ ਲਾਜਵਾਬ ਬਣੇ ਹੋਏ ਆ ਆਹ ਦੇਖੋ ਜਿਵੇਂ ਸਾਡੇ ਕੋਲ ਜਾਲੀ ਵਾਲੇ ਪੱਲੇ ਆਪਾਂ ਅੱਗੇ ਦੇਖੇ ਸੀਗੇ ਆਹ ਵੀ ਜਾਲੀ ਵਾਲੇ ਪੱਲਿਆਂ 'ਚ ਡਿਜ਼ਾਈਨ ਆ ਗਏ ਜੀ ਆਮ ਜਿਹੜੇ ਜਾਲੀ ਵਾਲੇ ਪੱਲੇ ਤੁਹਾਨੂੰ ਇਹ ਕਿਤੋਂ ਨਹੀਂ ਮਿਲਣਗੇ ਇਹ ਭਾਜੀ ਤਕਰੀਬਨ ਮਾਰਕੀਟ ਦੇ ਵਿੱਚ ਵੇਖੀਦਾ ਕਿ ਸਿੰਪਲ ਫੱਟੀ ਦੇ ਕੇ ਜਿਹੜਾ ਵਾ ਦਰਵਾਜ਼ੇ ਬਣਾਏ ਹੁੰਦੇ ਪਰ ਇਹ ਜਿਸ ਤਰ੍ਹਾਂ ਦੇਖ ਰਹੇ ਆ ਇਹ ਭਾਜੀ ਕਨਸੈਪਟ ਦਿਖਾਓ ਜਰਾ ਕਿ ਡਿਜ਼ਾਈਨ ਡਿਜ਼ਾਈਨਿੰਗ ਜਿਹੜੀ ਹੈ ਨਾ ਜਿਸ ਤਰ੍ਹਾਂ ਤੁਸੀਂ ਆਰਕੀਟੈਕਟ ਨੂੰ ਪਹਿਲੋਂ ਪੈਸੇ ਭਰੋਗੇ ਡਿਜ਼ਾਈਨ ਕਰਵਾਓਗੇ ਜਾਲੀ ਵਾਲੇ ਪੱਲਿਆਂ ਦੇ ਇੱਧਰ ਵੀ ਡਿਜ਼ਾਈਨ ਲੱਗੇ ਹੋਏ ਇੱਥੇ ਤੁਹਾਨੂੰ ਡਿਜ਼ਾਈਨ ਕੀਤੇ ਕਰਵਾਏ ਮਿਲਣੇ ਆ ਇੱਧਰ ਦੇਖੋ ਕਿੰਨੇ ਪਿਆਰੇ ਆਰਟੀਕਲ ਆ ਕਿੰਨੇ ਪਿਆਰੇ ਡਿਜ਼ਾਈਨ ਆ ਕਿ ਤੁਸੀਂ ਦੇਖੋ ਇਹਦੀ ਵੱਖਰੀ ਲੁੱਕ ਆ ਉਹਦੀ ਵੱਖਰੀ ਲੁੱਕ ਆ ਤੇ ਉਸ ਤੋਂ ਇਲਾਵਾ ਤੁਸੀਂ ਬਾਕੀ ਦੇਖੋ ਬਾਕੀ ਦਰਵਾਜ਼ਿਆਂ ਦੀ ਵੱਖਰੀ ਲੁੱਕ ਆ ਸੋ ਦੋਸਤੋ ਦਰਵਾਜ਼ਿਆਂ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਜੇ ਕਿ ਜੇਕਰ ਤੁਹਾਨੂੰ ਲੂਅਰਸ ਚਾਹੀਦੇ ਆ ਇਸ ਤਰ੍ਹਾਂ ਜਾਂ WPC ਦੇ ਵਿੱਚ ਲੂਅਰ ਚਾਹੀਦੇ ਆ ਉਹਦੇ ਵਿੱਚ ਵੀ ਤੁਹਾਨੂੰ ਕਾਫੀ ਕੁਆਲਿਟੀ ਮਿਲੂਗੀ ਭਾਜੀ ਜਿਸ ਤਰ੍ਹਾਂ ਮਾਰਕੀਟ ਦੀ ਗੱਲ ਕੀਤੀ ਜਾਵੇ ਨਾ ਦੁਕਾਨਦਾਰਾਂ ਨੇ ਡਿਜ਼ਾਈਨ ਤੇ ਬੜੇ ਲਾਏ ਹੁੰਦੇ ਆ ਪਰ ਜਦੋਂ ਲੈਣ ਦੀ ਗੱਲ ਆਉਂਦੀ ਹੈ ਤਾਂ ਕਹਿੰਦੇ ਆ 4 ਦਿਨ ਬਾਅਦ ਆਇਓ 5 ਦਿਨ ਬਾਅਦ ਆਇਓ ਭਾਜੀ ਆਰਡਰ ਪਾਤਾ ਸਟਾਕ ਹੈਗਾ ਆਪਣੇ ਕੋਲ ਹਾਂਜੀ ਜਿਸ ਤਰ੍ਹਾਂ ਜੀ ਦੇਖੋ ਸਾਡੇ ਕੋਲ ਕੋਈ ਵੀ ਡਿਜ਼ਾਈਨ ਨਹੀਂ ਲੱਗੀ ਹੋਈ ਲੂਵਰ ਦੀ ਲਾ ਲਓ ਕੋਈ ਸਨਮਾਈਕੇ ਦੀ ਲਾ ਲਓ ਕੋਈ ਡੋਰ ਦੀ ਲਾ ਲਓ ਇਹ ਸਾਡੇ ਕੋਲ ਸਾਰੇ ਕੋਲ ਹਾਜ਼ਰ ਹੁੰਦਾ ਜੀ ਹਾਜ਼ਰ ਵੀ ਸਾਡੇ ਕੋਲ ਕਾਫੀ ਵੱਡੀ ਕੁਆਂਟੀਟੀ 'ਚ ਹੁੰਦਾ ਜੀ
सो बिल्कुल यार चीज़ा बहुत प्रीमियम जे कि मज़ा आ रहा वा सानू वीडियो बना के भी कि वाकई यार जिन्हें कोठी बनानी है मैं बार बार कह रहा वा कि तुहानू दरवाजे लैन लई किते फिर पलाई लैन लई किते भटकण दी लोड़ नहीं आ तुसी इक्को दुकान थल्ले आओ इक्को छत थल्ले तुहानू हर एक चीज़ मिलेगी दरवाजे मिलणगे लकड़ का हर एक समान तुहानू इत्थों मिल जूगा दरवाजे चगाटा उस तों अलावा पलाई माइका फैविकोल हर एक चीज़ हैंडल्स हर एक चीज़ तुहानू इत्थों मिलेगी ते पाजी इधर आ चीज़ां दिखाओ कि ये चीज़ा तुहानू 10 दुकाना फिरिया भी नहीं मिलनियाँ क्योंकि सानू वेख के वीडियो बनाउण दा मज़ा भी आ रहा कि आ देखो जिस तरह दुकाना तैयार करते हैं काउंटरस के उत्ते आ चीज़ा चल रही वा अजकल ये प्रीमियम चीज़ा वा प्रीमियम क्वालिटी के भाजी होनी तुहाडे वास्ते लैके आए आ भाजी सानू एक बारी ना अपना गोडाउन जरूर दिखाओ। हाँ नीचे चल के मैं हुण सारी चीज़ों का स्टॉक दिखाउणा जी साडे कोल बहुत ज़्यादा वड्डा स्टॉक आ। हाँ जी भी जिम्मे आप उपर स्टॉक की गल की ना साडे कोल इत्थे स्टॉक ही बहुत वड्डा स्टॉक हो गया जिम्मे देखो पलाइया पलूं साडे कोल ਪੂਰੀਆਂ ਵੱਡੀਆਂ ਵੱਡੀਆਂ ਧਾਗਾਂ ਲੱਗੀਆਂ ਹੋਈਆਂ ਜੀ ਭਾਜੀ ਵਾਕਈ ਯਾਰ ਨਜ਼ਾਰਾ ਆ ਗਿਆ ਸਟਾਕ ਵੇਖ ਕੇ ਕਿ ਦੂਰ ਤੱਕ ਜਿੱਥੋਂ ਤੱਕ ਵੀ ਨਿਗਾਹ ਜਾ ਰਹੀ ਹੈ ਹਾਂ ਯਾਰ ਸਟਾਕ ਦਾ ਮੈਨੂੰ ਅੱਗੇ ਚੱਲ ਕੇ ਦਿਖਾਉਣਾ ਬਹੁਤ ਵੱਡਾ ਸਟਾਕ ਆ ਜੀ ਜਿਵੇਂ ਇਹ ਭਾਜੀ ਜਿਸ ਤਰ੍ਹਾਂ ਹੋਲਸੇਲ ਰੇਟ ਲਿਖਿਆ ਹੋਇਆ ਤੁਸੀਂ ਇੱਥੇ ਫਿਰ ਹੋਲਸੇਲ ਰੇਟ ਮਿਲਣਗੇ ਸਿੱਧੇ ਬਿਲਕੁਲ ਸਾਡੇ ਕੋਲ ਇੱਥੇ ਰੇਟ ਵੀ ਨਾ ਹੋਲਸੇਲ ਰੇਟ ਰੱਖੇ ਹੋਏ ਆ ਸਾਡੇ ਕੋਲ ਇੱਥੇ ਮੰਨ ਲਓ ਬਹੁਤ ਦੂਰ ਦੂਰ ਤੱਕ ਮਾਲ ਜਾਂਦਾ ਜੀ ਸਾਡੇ ਕੋਲ ਵੱਡਾ ਸਟਾਕ ਆ ਤਾਂ ਕਰਕੇ ਸਾਡੇ ਰੇਟ ਵੀ ਇੱਥੇ ਘੱਟੋ ਘੱਟ ਆ ਹੋਲਸੇਲ ਵਾਲੇ ਜੀ। ਇਹ ਭਾਜੀ ਜਿਸ ਤਰ੍ਹਾਂ ਪੰਜਾਬ ਤੋਂ ਇਲਾਵਾ ਜਿਸ ਤਰ੍ਹਾਂ ਹਰਿਆਣਾ ਹਿਮਾਚਲ ਰਾਜਸਥਾਨ ਇੱਧਰ ਵੀ ਫਿਰ ਸਟਾਕ ਭੇਜ ਦਿੰਦੇ ਸਾਰੇ ਪਾਸੇ। ਹਾਂ ਜੀ ਹਾਂ ਸਾਨੂੰ ਕੋਈ ਦਿੱਕਤ ਨਹੀਂ ਸਾਡੇ ਕੋਲ ਸਾਰਾ ਮਾਲ ਜਾਂਦਾ ਜੀ ਦੂਰ ਦੂਰ ਤੱਕ ਜੀ। ਸੋ ਬਿਲਕੁਲ ਪੈਨ ਇੰਡੀਆ ਜਿੱਥੇ ਵੀ ਤੁਸੀਂ ਜਦੋਂ ਦਰਵਾਜ਼ੇ ਮੰਗਵਾਉਣਾ ਚਾਹੁੰਦੇ ਜੇ ਪਲਾਈਵੁੱਡ ਮੰਗਵਾਉਣਾ ਚਾਹੁੰਦੇ ਜੇ ਹਰ ਇੱਕ ਚੀਜ਼ ਉੱਥੇ ਹੀ ਤੁਹਾਨੂੰ ਅਵੇਲੇਬਲ ਮਿਲੂਗੀ। ਭਾਜੀ ਇੱਧਰ ਸਟਾਕ ਦਿਖਾ ਦਿਓ ਕਿ ਕਿਤੇ ਤੁਹਾਨੂੰ 10 ਦਰਵਾਜ਼ੇ ਜਾਂ 10 ਪਲਾਈਵੁੱਡ ਦੇ ਜਿਸ ਤਰ੍ਹਾਂ ਪੀਸ ਵੇਖਣ ਨੂੰ ਮਿਲਦੇ ਇੱਥੇ ਤੁਸੀਂ ਵੇਖੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਸਟਾਕ ਆ ਅਤੇ ਆ ਭਾਜੀ ਇੱਧਰ ਵੀ ਯਾਰ ਇੱਧਰ ਵੀ ਸਟਾਕ ਹੈ। ਹਾਂ ਸਾਡੇ ਕੋਲ ਸਟਾਕ ਤਾਂ ਬਹੁਤ ਜ਼ਿਆਦਾ ਵੱਡਾ ਸਾਡੇ ਰੇਟ ਘੱਟ ਦਾ ਮਕਸਦ ਹੀ ਇਹ ਆ ਵੀ ਸਾਡੇ ਕੋਲ ਸਟਾਕ ਅਸੀਂ ਬਿਲਕੁਲ ਭਾਜੀ ਇੱਧਰ ਵੀ ਦਿਖਾਓ ਯਾਰ ਆਹ ਤਾਂ ਨਜ਼ਾਰਾ ਹੀ ਲਿਆ ਤਾਂ ਆਪਾਂ ਕਿਹਾ ਕਿ ਚਲੋ ਇੱਥੋਂ ਤੱਕ ਹੀ ਆ ਸਿਸਟਮ ਪਰ ਅੱਗੇ ਵੀ ਜੇ ਇਹ ਭਾਜੀ ਦਰਵਾਜ਼ੇ ਫਿਰ ਇਸ ਤਰ੍ਹਾਂ ਤਿਆਰ ਹੋ ਰਹੇ ਆ ਜੀ। ਹਾਂਜੀ ਹਾਂ ਦਰਵਾਜ਼ੇ ਸਾਡੇ ਕੋਲ ਸਾਰੇ ਇੱਧਰ ਸਾਡੀ ਫੈਕਟਰੀ ਹੈ ਜੀ ਸਾਡੇ ਕੋਲ ਸਾਰੇ ਦਰਵਾਜ਼ੇ ਮਤਲਬ ਸਾਡੇ ਕੋਲ ਨਾ ਦਰਵਾਜ਼ੇ ਬਣਾਉਣ ਦਾ ਕਨਸੈਪਟ ਹੀ ਅਲੱਗ ਹੈਗਾ। ਦੇਖੋ ਜੀ ਸਾਡੇ ਕੋਲ ਸਟਾਕ ਦੀ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਸਾਡੇ ਕੋਲ ਸਟਾਕ ਦੀ ਤਾਂ ਸਾਰੇ ਸਟਾਕ ਦੀ ਧਾਗਾਂ ਲੱਗੀਆਂ ਹੋਣ ਇੱਕ ਇੱਕ ਆਈਟਮ ਦੀਆਂ ਜੀ। ਸੋ ਬਿਲਕੁਲ ਆ ਭਾਜੀ ਇੱਧਰ ਕੁਆਲਿਟੀ ਦਿਖਾ ਦਿਓ ਸਾਡੀ ਵੀ ਨਿਗਾਹ ਤੇ ਤਜਰਬਾ ਕੁਝ ਕਹਿੰਦਾ ਵਾ ਵੀ ਵਾਟਰਪਰੂਫ ਦਰਵਾਜ਼ੇ ਲੈਣੇ ਆ ਤੇ ਇੱਧਰ ਵੇਖੋ ਆਹ ਕੁਆਲਿਟੀਆਂ ਹੁੰਦੀਆਂ ਜੇ ਪੂਰੀਆਂ ਪ੍ਰੀਮੀਅਮ ਤੇ ਉਧਰ ਭਾਜੀ ਦੂਰ ਤੱਕ ਕੈਮਰਾ ਇੱਕ ਵਾਰੀ ਘੁਮਾ ਕੇ ਉੱਪਰ ਵੀ ਤੇ ਉਧਰ ਵੀ ਸਟਾਕ ਦਿਖਾ ਦਿਓ ਕਿ ਸਟਾਕ ਹੀ ਸਟਾਕ ਆ ਭਾਜੀ ਉਹਨਾਂ ਦੇ ਕੋਲ ਕਿ ਤੁਸੀਂ ਆ ਕੇ ਕਹੋਗੇ ਕਿ ਭਾਜੀ ਸਾਨੂੰ 100 ਪੀਸ ਸਾਨੂੰ 200 ਪੀਸ ਸਾਨੂੰ 500 ਪੀਸ ਚਾਹੀਦਾ ਵਾ ਪਲਾਈ ਦਾ ਪੀਸ ਚਾਹੀਦਾ ਵਾ ਜਾਂ ਦਰਵਾਜ਼ੇ ਚਾਹੀਦੇ ਆ ਮੰਨ ਲਓ ਕੋਈ ਸ਼ੋਰੂਮ ਵਾਸਤੇ ਕੋਈ ਮਾਲ ਵਾਸਤੇ ਕਿਸੇ ਵੇਲੇ ਤਿਆਰ ਕਰਨਾ ਹੁੰਦਾ ਵਾ ਕਿ ਪਲਾਈ ਲੈਣ ਜਾਈਏ ਤਾਂ ਪਲਾਈ ਨਹੀਂ ਮਿਲਦੀ ਤਾਂ ਬਲਕ ਦੇ ਵਿੱਚ ਤੁਸੀਂ 100 ਪੀਸ 200 ਪੀਸ 500 ਪੀਸ ਮੰਗੋਗੇ ਸਭ ਕੁਝ ਤੁਹਾਨੂੰ ਇੱਕੋ ਛੱਤ ਥੱਲੇ ਮਿਲੂਗਾ। ਮਾਈਕੇ ਦੇ ਵਿੱਚ ਤੁਸੀਂ 100 ਪੀਸ ਮੰਗੋਗੇ ਉਹ ਵੀ ਦੇਣਗੇ ਭਾਜੀ। ਹਾਂ ਹਾਂ ਅੱਗੇ ਚੱਲ ਕੇ ਤੁਹਾਨੂੰ ਮਾਈਕੇ ਦਾ ਸਟਾਕ ਵੀ ਦਿਖਾਉਣਾ ਜੀ ਸਾਡੇ ਕੋਲ ਮਾਈਕੇ ਦਾ ਹੀ ਕਾਫੀ ਜ਼ਿਆਦਾ ਵੱਡਾ ਸਟਾਕ ਆ ਜੀ ਜਿਹੜਾ ਸਮਾਨ ਮਿਲੂਗਾ ਨਹੀਂ। ਸੋ ਬਿਲਕੁਲ ਆਓ ਚੱਲਦੇ ਹਾਂ ਨਾਲ ਦੀ ਨਾਲ ਭਾਜੀ ਆ ਜਿਸ ਤਰ੍ਹਾਂ ਇਹ ਦਰਵਾਜ਼ੇ ਪਏ ਹੋਏ ਆ ਪੈਕ ਹੋਏ ਆ ਇਹ ਸਾਡੇ ਕੋਲ ਅਲੱਗ ਅਲੱਗ ਪਾਲਟੀਆਂ ਦੇ ਦਰਵਾਜ਼ੇ ਪੈਕ ਕਰਕੇ ਰੱਖੇ ਹੋਏ ਕੱਲੇ ਕੱਲੇ ਡੋਰ ਤੇ ਸਾਡਾ ਸਾਈਜ਼ ਲਿਖਿਆ ਹੋਊਗਾ ਕੱਲੇ ਕੱਲੇ ਡੋਰ ਤੇ ਸਾਡਾ ਪਾਲਟੀ ਦਾ ਨਾਮ ਲਿਖਿਆ ਹੋਊਗਾ ਜੀ। ਸੋ ਬਿਲਕੁਲ ਤੁਸੀਂ ਵੇਖ ਸਕਦੇ ਜੇ ਕਿ ਇਸ ਤਰ੍ਹਾਂ ਪ੍ਰੋਪਰ ਜਿਹੜਾ ਵਾ ਨਾ ਪੈਕ ਹੋ ਕੇ ਦਰਵਾਜ਼ੇ ਜਾਂਦੇ ਆ ਕਿ ਗੱਤੇ ਦੇ ਵਿੱਚ ਰੈਪ ਕਰਕੇ ਪ੍ਰੋਪਰ ਤਰੀਕੇ ਦੇ ਨਾਲ ਦਰਵਾਜ਼ੇ ਭੇਜੇ ਜਾਂਦੇ ਆ। ਜਿਵੇਂ ਆਪਾਂ ਸਨਵੈਕੇ ਦੇ ਸਟਾਕ ਦੀ ਗੱਲ ਕੀਤੀ ਸੀ ਆ ਦੇਖੋ ਜੀ ਸਾਡੇ ਕੋਲ ਇੱਕ ਇੱਕ ਕਲਰ ਦੀ ਐਂ ਲਾ ਲਓ 200 ਤੋਂ 300 ਸ਼ੀਟ ਦੀ ਧਾਗ ਲੱਗੀ ਹੋਈ ਆ ਜੀ। ਜੀ ਮਤਲਬ ਪ੍ਰੋਪਰ ਸਾਡੇ ਕੋਲ ਮਤਲਬ ਫਿਨਿਸ਼ਿੰਗ ਵਾਈਜ਼ ਕੁਆਲਿਟੀ ਵਾਈਜ਼ ਪ੍ਰੋਪਰ ਸਨਮਾਈਕਾ ਹੋਊਗਾ ਜੀ ਕੱਲੇ ਕੱਲੇ ਸ਼ੀਟਾਂ ਸਾਡੇ ਕੋਲ ਧਾਗ ਲੱਗੀ ਹੋਈ ਆ ਜੀ। ਇਹ ਭਾਜੀ ਜਿਸ ਤਰ੍ਹਾਂ ਆਪਾਂ ਘਰ ਦੇ ਵਿੱਚ ਅੱਜ ਕੱਲ੍ਹ ਵਾਰਡਰੋਬ ਵਗੈਰਾ ਤਿਆਰ ਕਰਵਾਉਣੇ ਆ ਤੇ ਉਹਦੇ ਵਾਸਤੇ ਆ ਲੋਕਰ ਵਗੈਰਾ ਹਾਂ ਉਹਦੇ ਵਾਸਤੇ ਆ ਸੇਫਸ ਆ ਗਈ ਜੀ ਸੇਫ ਸਾਡੇ ਕੋਲ ਅੱਗੇ ਲੱਗੀਆਂ ਹੋਈਆਂ ਡਿਸਪਲੇ 'ਚ ਜੀ। ਜੀ ਸਾਡੇ ਰੇਟ ਘੱਟ ਦਾ ਮਕਸਦ ਹੀ ਇਹ ਹੈ ਜੀ ਸਾਡੇ ਕੋਲ ਹੋਲਸੇਲ ਰੇਟ ਹੋਣ ਕਰਕੇ ਸਾਡੇ ਕੋਲ ਇੱਥੇ ਹੋਲਸੇਲ 'ਚ ਮਾਲ ਜਾਂਦਾ ਉਹੀ ਰੇਟ ਅਸੀਂ ਰਿਟੇਲ 'ਚ ਲਾ ਦਿੰਦੇ ਹਾਂ ਜੀ। ਸੋ ਬਿਲਕੁਲ ਮੈਂ ਬਾਰ ਬਾਰ ਕਹਿ ਰਿਹਾ ਵਾਂ ਕਿ ਜਿਹੜੇ ਵੀ ਸਾਡੇ ਭਰਾ ਕੋਠੀਆਂ ਤਿਆਰ ਕਰ ਰਹੇ ਆ ਘਰ ਬਣਾ ਰਹੇ ਆ ਸਾਡੇ ਕਹਿਣ ਦੇ ਉੱਤੇ ਵਿਜ਼ਿਟ ਜ਼ਰੂਰ ਕਰਨਾ ਵਾ ਆਓ ਤੁਹਾਨੂੰ ਬਾਹਰ ਲੈ ਕੇ ਚੱਲਦੇ ਹਾਂ ਅਤੇ ਪ੍ਰੋਪਰ ਐਡਰੈਸ ਵੀ ਸਮਝਾਉਂਦੇ ਹਾਂ ਕਿ ਤੁਸੀਂ ਪਹੁੰਚਣਾ ਕਿੱਥੇ ਆ। ਭਾਜੀ ਇਹ ਵਰਾਈਟੀਆਂ ਲੈਣ ਵਾਸਤੇ ਆਉਣਾ ਕਿੱਥੇ ਪੈਣਾ ਜੀ? ਭਾਈ ਸਾਹਿਬ ਇਹ ਸਾਡਾ ਹੈਗਾ ਜੀ ਪਲਾਈਵੁੱਡ ਮਾਲ ਰਾਮਪੁਰਾ ਫੂਲ ਬੱਸ ਸਟੈਂਡ T ਪੁਆਇੰਟ।